ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣਾਂ ਨੂੰ ਅਤੇ ਭਰਾਵਾਂ ਨੂੰ। ਅੱਜ ਆਪਾਂ ਤੁਹਾਨੂੰ ਸਹੰਜਨੇ ਦੇ ਬੂਟੇ ਬਾਰੇ ਦੱਸਣ ਲੱਗ ਰਹੇ ਹਾਂ ਜੀ, ਜਿਹੜੇ ਕਿ ਇਹਦੇ ਕਿ ਬਹੁਤ ਹੀ ਜ਼ਿਆਦਾ ਫਾਇਦੇ ਨੇਗੇ। ਜੇ ਆਪਾਂ ਇਹਦੀ ਛਾਂ ਵਿੱਚ ਵੀ ਆਈਏ ਤਾਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਹਾਂ। ਦੇਖੋ ਇਸ ਤਰ੍ਹਾਂ ਦੇ ਇਹਦੇ ਪੱਤੇ ਹੁੰਦੇ ਨੇ, ਇਸ ਤਰ੍ਹਾਂ ਦਾ ਇਹ ਬੂਟਾ ਵੱਡਾ ਸਾਰਾ ਇਹ ਮਤਲਬ ਕਿ ਪੌਦਾ ਬਣ ਜਾਂਦਾ। ਅਤੇ ਆਪਾਂ ਅੱਜ ਇਹਦੇ ਸਾਰੇ ਪੱਤੇ ਤੋੜ ਕੇ ਆਪਾਂ ਸੁਕਾਵਾਂਗੇ ਜੀ। ਦੇਖੋ ਤੁਸੀਂ, ਆਪਾਂ ਕਾਫੀ ਸਾਰੇ ਪੱਤੇ ਲੈਤੇ ਨੇਗੇ, ਜਿਹੜੇ ਕਿ ਆਪਾਂ ਇਹਨਾਂ ਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋਵਾਂਗੇ ਮਸਲ ਮਸਲ ਕੇ, ਤਾਂ ਜੋ ਦੇਖੋ ਹਨੇਰੀਆਂ ਵਗੈਰਾ ਚੱਲਦੀਆਂ ਨੇ, ਇਹਦੇ 'ਤੇ ਡਸਟ ਮਿੱਟੀ ਪਈ ਹੁੰਦੀ ਹੈ। ਆਪਾਂ ਦੋ ਤਿੰਨ ਪਾਣੀ ਲੈ ਕੇ ਇਹਨੂੰ ਅਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਇਸ ਤਰ੍ਹਾਂ ਨਿਚੋੜ ਕੇ ਇੱਕ ਛਾਲਣੀ ਲੈ ਲੈਣੀ ਹੈ ਜੀ, ਛਾਲਣੀ ਵਿੱਚ ਪਾਵਾਂਗੇ ਤਾਂ ਜੋ ਜਿਹੜਾ ਇਹਦਾ ਐਕਸਟਰਾ ਪਾਣੀ ਹੈ ਇੱਕ ਵਾਰ ਛਾਲਣੀ ਦੇ ਵਿੱਚ ਸਾਰਾ ਨਿਕਲ ਜਾਵੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ ਹੈ ਜੀ, ਆਪਾਂ ਕਿਸੇ ਵੀ ਮੰਜੇ 'ਤੇ ਕੋਈ ਵੀ ਕੱਪੜਾ ਵਿਛਾ ਕੇ, ਚਾਹੇ ਕੋਈ ਦੁਪੱਟਾ ਹੀ ਹੋਵੇ, ਆਪਾਂ ਉਹਦੇ ਉੱਤੇ ਸੁਕਾਵਾਂਗੇ। ਇਹਨੂੰ ਆਪਾਂ ਛਾਵੇਂ ਸੁਕਾਉਣਾ ਹੈਗਾ, ਧੁੱਪੇ ਨਹੀਂ ਸੁਕਾਉਣਾ ਹੈਗਾ, ਛਾਵੇਂ ਸੁਕਾਵਾਂਗੇ ਪੂਰਾ ਦਿਨ। ਅਤੇ ਇੱਕ ਦਿਨ ਅਤੇ ਇੱਕ ਰਾਤ ਵਿੱਚ ਇਹ ਚੰਗੀ ਤਰ੍ਹਾਂ ਸੁੱਕ ਜੂਗਾ। ਦੇਖੋ ਆਪਾਂ ਸਾਰੇ ਪੱਤੇ ਪਹਿਲਾਂ ਛਾਲਣੀ 'ਚ ਪਾ ਲੈਂਦੇ ਹਾਂ ਜੀ। ਹੁਣ ਆਪਾਂ ਦੇਖੋ ਇਹਨੂੰ ਸੁੱਕਣੇ ਪਾ ਦਿੰਦੇ ਹੈਗੇ, ਕੀ ਹੁੰਦਾ ਜੀ ਕਈ ਵਾਰ ਦੇਖੋ ਇਹਦੇ ਵਿੱਚ ਡਾਣੀਆਂ ਵੀ ਆ ਗਈਆਂ ਇਸ ਤਰ੍ਹਾਂ। ਜਦੋਂ ਆਪਾਂ ਮਤਲਬ ਕਿ ਇਹ ਸੁੱਕ ਜਾਣਗੇ, ਆਪਾਂ ਪੋਲੇ ਪੋਲੇ ਹੱਥਾਂ ਨਾਲ ਇਹ ਡਾਣੀਆਂ ਨੂੰ ਮਸਲ ਦਾਂਗੇ ਇਸ ਤਰ੍ਹਾਂ, ਅਤੇ ਡਾਣੀਆਂ ਜਿਹੜੀਆਂ ਅਲੱਗ ਹੋ ਜਾਣਗੇ, ਪੱਤੇ ਪੱਤੇ ਇਹਦੇ ਅਲੱਗ ਹੋ ਜਾਣਗੇ। ਦੇਖੋ ਆ ਦੇਖੋ ਕਾਹਲੀ ਨਾਲ ਕਈ ਵਾਰ ਆਪਣੀਆਂ ਟਾਹਣੀਆਂ ਦੇ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਹੈਗੀਆਂ ਨੇਗੀਆਂ, ਇਹ ਨਾਲ ਦੀ ਨਾਲ ਸਾਫ਼ ਹੋਣਗੀਆਂ। ਮੈਂ ਤੁਹਾਨੂੰ ਇਹਦੇ ਫਾਇਦੇ ਦੱਸਦੀ ਹਾਂ ਜੀ, ਕਿੰਨੇ ਜ਼ਿਆਦਾ ਇਹਦੇ ਫਾਇਦੇ ਆ। ਜਿਵੇਂ ਦੇਖੋ ਗੋਡਿਆਂ ਦਾ ਦਰਦ, ਸ਼ੂਗਰ, ਮੋਟਾਪਾ, ਦਿਲ ਦੀ ਕੋਈ ਵੀ ਬਿਮਾਰੀ, ਅੱਖਾਂ ਦੇ ਕਈ ਰੋਗ, ਇਸ ਤਰ੍ਹਾਂ ਦੀਆਂ 300 ਬਿਮਾਰੀਆਂ ਨੂੰ ਇਹ ਸਹੰਜਣਾ ਦੇ ਪੱਤੇ ਹੈਗੇ ਆ ਜਿਨ੍ਹਾਂ ਦਾ ਬਣਾਇਆ ਹੋਇਆ ਪਾਊਡਰ ਮਤਲਬ ਕਿ ਠੀਕ ਕਰਦਾ। ਅਤੇ ਇਹਦੇ ਵਿੱਚ ਕੈਲਸ਼ੀਅਮ ਵੀ ਹੁੰਦਾ, ਵਿਟਾਮਿਨ ਏ ਵੀ ਹੁੰਦਾ, ਸੀ ਵੀ ਹੁੰਦਾ, ਜ਼ਿੰਕ ਹੁੰਦਾ, ਲੋਹਾ ਹੁੰਦਾ, ਤਾਂਬਾ ਹੁੰਦਾ, ਮੈਗਨੀਸ਼ੀਅਮ ਹੁੰਦਾ, ਕੈਲਸ਼ੀਅਮ ਹੁੰਦਾ, ਇਹ ਬਹੁਤ ਸਾਰੀ ਇਹਨੂੰ ਇੱਕ ਚਮਤਕਾਰੀ ਆਪਾਂ ਪੌਦਾ ਕਹਿ ਸਕਦੇ ਹਾਂ। ਦੇਖੋ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ। ਜੇਕਰ ਆਪਾਂ ਬਿਮਾਰ ਹਾਂ ਤਾਂ ਆਪਾਂ ਲੈਣੀ ਲੈਣਾ, ਦੇਖੋ ਜ਼ਰੂਰ ਲੈ ਕੇ ਦੇਖੋ। ਅਤੇ ਜੇਕਰ ਮਤਲਬ ਕਿ ਆਪਾਂ ਤੰਦਰੁਸਤ ਹਾਂ ਫਿਰ ਵੀ ਇਹਨੂੰ ਜ਼ਰੂਰ ਮਤਲਬ ਕਿ ਲਓ ਜੀ, ਤਾਂ ਜੋ ਆਪਾਂ ਆਪਣੀਆਂ ਬਿਮਾਰੀਆਂ ਤੋਂ ਬਚੇ ਰਹੀਏ, ਆਪਾਂ ਨੂੰ ਹੋਰ ਕੋਈ ਵੀ ਦਵਾਈ ਖਾਣ ਦੀ ਲੋੜ ਨਾ ਪਵੇ। ਦੇਖੋ ਇਹ ਪੱਤੇ ਚੰਗੀ ਤਰ੍ਹਾਂ ਆਪਾਂ ਸੁਕਾ ਲੈਤੇ ਨੇ, ਛਾਵੇਂ ਦੇਖੋ ਤੁਸੀਂ ਬਿਲਕੁਲ ਸੁੱਕ ਗਏ ਨੇ। ਅਤੇ ਹੁਣ ਆਪਾਂ ਮਿਕਸੀ ਵਿੱਚ ਪੀਸ ਕੇ ਇਹਦਾ ਪਾਊਡਰ ਬਣਾਵਾਂਗੇ। ਦੇਖੋ ਜੀ ਤੁਸੀਂ, ਆਪਾਂ ਇਹਦਾ ਪਾਊਡਰ ਬਣਾ ਲਿੱਤਾ ਅਤੇ ਇਹਨੂੰ ਆਪਾਂ ਇੱਕ ਚਮਚਾ ਹਰਜਾਨਾ ਲਈਏ ਤਾਂ ਆਪਾਂ ਨੂੰ ਬਹੁਤ ਸਾਰੇ ਬਿਮਾਰੀਆਂ ਤੋਂ ਛੁਟਕਾਰਾ ਪਊਗਾ। ਦੇਖੋ ਜਿਵੇਂ ਆਪਣੇ ਛੋਟੇ ਬੱਚੇ ਆ ਇਹਨੂੰ ਖਾਣਾ ਨਹੀਂ ਪਸੰਦ ਕਰਦੇ ਕਿਉਂਕਿ ਥੋੜ੍ਹਾ ਜਿਹਾ ਇਹ ਕੜੱਤਣ 'ਤੇ ਹੁੰਦਾ ਹੈਗਾ, ਕੌੜਾ ਹੁੰਦਾ, ਆਪਾਂ ਉਹਨਾਂ ਨੂੰ ਪਰੌਂਠਿਆਂ ਦੇ ਵਿੱਚ, ਆਪਾਂ ਉਹਨਾਂ ਨੂੰ ਸਬਜ਼ੀਆਂ ਦੇ ਵਿੱਚ ਪਾ ਕੇ ਬੱਚਿਆਂ ਨੂੰ ਖਵਾ ਸਕਦੇ ਹਾਂ। ਦੇਖੋ ਤਾਂ ਜੋ ਆਪਣੇ ਬੱਚਿਆਂ ਨੂੰ ਵੀ ਤੰਦਰੁਸਤੀ ਮਿਲੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹਦੇ ਫਾਇਦਿਆਂ ਬਾਰੇ ਪਹਿਲਾਂ ਜਾਣਕਾਰੀ ਹੈਗੀ ਹੈ ਜਾਂ ਨਹੀਂ।